ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡਾ ਪਹਿਲਾ ਪ੍ਰਸ਼ਨ ਹੈ ਜੀ, ਫਸਲ ਕਿਹੜੇ ਦਿਨ ਬੀਜਣੀ ਚੰਗੀ ਸਮਝੀ ਜਾਂਦੀ ਆ? ਇਹ ਸਮਝੀ ਜਾਂਦੀ ਹੈ ਬੁੱਧਵਾਰ ਨੂੰ, ਬੁੱਧ ਕੰਮ ਸ਼ੁੱਧ, ਫਸਲ ਬੀਜੀ ਜਾਂਦੀ ਆ। ਕਟਾਈ ਕੀਤੀ ਜਾਂਦੀ ਹੈ ਮੰਗਲਵਾਰ, ਅਦਰੈਣੀ। ਇਹ ਕਿਤਾਬ ਹੈ ਡਾਕਟਰ ਹਰਭਜਨ ਸਿੰਘ, ਨਾ ਧੁੱਪੇ ਨਾ ਛਾਵੇਂ। ਇੱਕ ਹੈ ਚੋਲਾ ਟਾਕੀਆਂ ਵਾਲਾ, ਹਰਭਜਨ ਸਿੰਘ ਦੀ ਕਿਤਾਬ ਤੁਸੀਂ ਯਾਦ ਰੱਖਣੀ ਆ, ਅਦਰੈਣੀ। ਦੋ ਪੈਰ ਘੱਟ ਤੁਰਨਾ ਪਰ ਤੁਰਨਾ ਮਟਕ ਦੇ ਨਾਲ, ਇਹ ਅਣਖ ਦਾ ਚਿੰਨ ਹੈ। ਪੰਜਾਬੀ ਸੱਭਿਆਚਾਰ ਦੇ ਵਿੱਚ ਅਣਖ ਦੇ ਨਾਲ ਸੰਬੰਧਿਤ ਹੈ ਇਹ ਤੁੱਕ। ਡਾਕਟਰ ਬਨਜਾਰਾ ਬੇਦੀ, ਲੋਕ ਕਲਾ ਦਾ ਮੁੱਢ ਦੈਵੀ ਕਾਰਨਾਂ ਨੂੰ ਮੰਨਦੇ ਆ। ਰੂਪਕ ਅਲੰਕਾਰ ਅਤੇ ਉਪਮਾ ਅਲੰਕਾਰ ਦੇ ਵਿੱਚ ਜੋ ਫਰਕ ਕੀਤਾ ਜਾਂਦਾ, ਇਹ ਵਾਚਕ ਤੱਤ ਤੋਂ ਕੀਤਾ ਜਾਂਦਾ। ਉਪਮਾ ਅਲੰਕਾਰ ਦੇ ਵਿੱਚ ਹੁੰਦਾ ਵਾਚਕ ਤੱਤ, ਰੂਪਕ ਅਲੰਕਾਰ ਦੇ ਵਿੱਚ ਇਹ ਨਹੀਂ ਹੁੰਦਾ। ਉਪਮਾ ਅਲੰਕਾਰ ਅਤੇ ਰੂਪਕ ਅਲੰਕਾਰ ਦੇ ਵਿੱਚ ਪਹਿਚਾਣ ਕਰਨੀ ਕਾਫੀ ਔਖੀ ਆ, ਪਰ ਜਦੋਂ ਤੁਹਾਨੂੰ ਪਤਾ ਲੱਗ ਜਾਏਗਾ ਵਾਚਕ ਤੱਤ ਵੀ ਉਪਮਾ ਅਲੰਕਾਰ ਦੇ ਵਿੱਚ ਹੁੰਦਾ, ਫਿਰ ਤੁਸੀਂ ਪਹਿਚਾਣ ਕਰ ਲਵੋਗੇ। ਤੁਕ ਦੇ ਵਿੱਚ ਇਸ ਤਰ੍ਹਾਂ ਦਾ ਸ਼ਬਦ ਹੁੰਦਾ ਜਿਵੇਂ, ਜੇਕਰ, ਜਿਉਂ, ਇਸ ਤਰ੍ਹਾਂ ਦਾ ਸ਼ਬਦ ਹੋਵੇ ਤਾਂ ਉਪਮਾ ਅਲੰਕਾਰ ਹੁੰਦਾ, ਅਤੇ ਇਹ ਹੁੰਦਾ ਵਾਚਕ ਤੱਤ ਜੋ ਰੂਪਕ ਅਲੰਕਾਰ ਤੋਂ ਇਸ ਨੂੰ ਅਲੱਗ ਕਰਦਾ। ਪੰਜਾਬੀ ਕਵਿਤਾ ਦਾ ਕੀਟਸ ਇਹ ਕਿਹਾ ਜਾਂਦਾ ਸ਼ਿਵ ਕੁਮਾਰ ਬਟਾਲਵੀ ਨੂੰ। ਅਗਲਾ ਪ੍ਰਸ਼ਨ ਹੈ ਸਾਡਾ, ਪੰਜਾਬੀ ਬੋਲੀ ਨਾ ਕਿ ਭਾਸ਼ਾ, ਪੰਜਾਬੀ ਬੋਲੀ ਦਾ ਨਿਕਾਸ ਅਤੇ ਵਿਕਾਸ ਕਿਸ ਦੀ ਪੁਸਤਕ ਹੈ? ਪ੍ਰੇਮ ਪ੍ਰਕਾਸ਼। ਤੇਰੀ ਵੀ ਅੱਖ ਸੁਣਿਆ ਹੈ, ਸੁਰਮਾ ਨਹੀਂ ਚੱਲਦੀ, ਅਤੇ ਸੁਣਿਆ ਤੇਰੇ ਵਾਲਾਂ 'ਤੇ ਕੰਘੀ ਤ੍ਰਭਕਦੀ ਹੈ, ਅਤੇ ਸੁਣਿਆ ਮੇਰਾ ਕਤਲ ਵੀ ਇਤਿਹਾਸ ਦੇ ਆਉਂਦੇ ਸਫ਼ੇ 'ਤੇ ਲਿਖਿਆ ਹੈ। ਪਾਸ਼ ਪਾਸ਼ ਦੀਆਂ ਇਸੇ ਤਰ੍ਹਾਂ ਦੀਆਂ ਜੁਝਾਰਵਾਦੀ ਕਵਿਤਾਵਾਂ, ਇਹਨਾਂ ਉੱਪਰ ਪੁੱਛਿਆ ਵੀ ਪ੍ਰਸ਼ਨ ਇਸੇ ਤਰ੍ਹਾਂ ਹੀ ਜਾਂਦਾ। ਇਹਨਾਂ ਦੀ ਕੋਈ ਕਵਿਤਾ ਦੇ ਕੇ ਫਿਰ ਪੁੱਛਿਆ ਜਾਂਦਾ ਕਿ ਇਹ ਸਤਰਾਂ ਕਿਸ ਦੀਆਂ? ਪੀਰ ਕੌਡੀ ਇਹਦਾ ਸੰਬੰਧ ਹੈ, ਖੇਡ ਹੈ ਇਹ, ਜੇਲ੍ਹ ਦੇ ਨਾਲ ਸੰਬੰਧ ਹੈ, ਜੋ ਜੇਲ੍ਹ ਦਾ ਇਲਾਕਾ। ਬੱਚੇ ਦੇ ਉੱਪਰਲੇ ਦੰਦ ਕੱਢਣਾ ਮਾਮੇ ਲਈ ਬੁਰਾ ਸਮਝਿਆ ਜਾਂਦਾ ਹੈ। ਗਰਭਵਤੀ ਔਰਤ ਦੇ ਤੀਜੇ ਜਾਂ ਪੰਜਵੇਂ ਮਹੀਨੇ ਪੱਲੇ ਪਾਇਆ ਜਾਂਦਾ ਅਨਾਜ। ਠੀਕ ਹੈ ਜੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।